नमस्कार स्टूडेंट्स, मैं सतपाल सिंह स्वागत करना हाँ जी तोड़ा सारयां दा अपने तोड़े चैनल दे उपर सारथी एजुकेटर। मैं तोड़े सामने पेश होया जी मास्टर कैडर आपां जिहड़ा बैच है जी इसनू शुरू करन जा रहे हाँ ते इस दे विच हिस्ट्री जो अपना सबजैक्ट है इसनू लैके तोड़े सामने पेश होए हाँ। तो हिस्ट्री दे विच जो भी सिलेबस दे विच टॉपिक अपने मैनशनस ने उन्हां सारे टॉपिक्स नूं आपां बिल्कुल टॉपिक वाइज करांगे, हर एक चीज़ नूं तुहानूं बिल्कुल समझाया जाएगा डीप दे विच। नोट्स तुसीं खुद बनाउणे ने, चीज़ां नूं लिखदे जाना है, तुहानूं लिखवाया जाएगा सेम उस तरीके दे नाल तुसीं लिखना है। एक एक पॉइंट तुहाडा जिहड़ा है जी तुहानूं एक्सप्लेन करके दस्या जाएगा। तो इसे सिलेबस के अकॉर्डिंगली मास्टर कैडर का जो भी सिलेबस अपना ऑफिशियल जो साइट के उपर अपलोड होया है उसे दे आधार पर अपना पहला टॉपिक आपां करन जा रहे हाँ। तो उस टॉपिक का नाम है जी सिंधु सभ्यता, इंडस वैली सिविलाइजेशन। तो ध्यान दे नाल चीज़ां नूं समझना है भी तुसी सारिया ने सिंधु सभ्यता दे बारे विच। सिंधु सभ्यता देखो भी, सिंधु सभ्यता एक भारत दी बोल दो विश्व दी बोल दो सब तो प्राचीन सभ्यता जिहड़ी है जी इसनूं मन्या गया है। ठीक, सब तो प्राचीन सभ्यता है। तो इस प्राचीन सभ्यता की अगर आप गल करिए पहला सवाल दिमाग दे विच ए उठता है कि इस प्राचीन सभ्यता की सानू जिहड़ी जानकारी मिली है ये जानकारी सानू कित्थों मिली है। तो जानकारी सानू मिली है जी खुदाई तो, ठीक है। तो खुदाई हुण तुहानूं पता है किस चीज़ की कीती जाएगी, तो यह की जाएगी धरती की। तो खुदाई करने वास्ते एक डिपार्टमेंट हुंदा है, तो इस डिपार्टमेंट का नाम है जी भारतीय पुरातन विभाग। इसे नू इंग्लिश दे विच आपां आर्कियोलॉजिकल डिपार्टमेंट ऑफ इंडिया बोलते हाँ, तो इसे नू ही हिंदी दे विच आपां भारतीय पुरातात्विक विभाग भी बोलते हाँ। इसे दे विच जदों आपां गल करिए तां इह भारतीय पुरातन विभाग जिहड़ा है इसकी अस्टैबलिशमेंट जिहड़ी कीती गई सी ये 1861 ईस्वी दे विच होई है। तो 1861 ईस्वी दे विच इसकी अस्टैबलिशमेंट जिहड़ी कीती गई है जी ये एक अंग्रेज अधिकारी दे द्वारा कीती गई जिसका नाम सी लॉर्ड कनिंघम। तो जिहड़ा आ लॉर्ड कनिंघम है इसे लॉर्ड कनिंघम नूं बोलिया जाता है इसे आर्कियोलॉजिकल डिपार्टमेंट ऑफ इंडिया का पितामा, मतलब इसे नूं ही आपां फादर बोलते हाँ इसका। इस डिपार्टमेंट ने जदों खुदाई कीती है तो खुदाई करके की प्राप्त किया, खुदाई करके प्राप्त किया है जी जिमें कुछ सानू कॉइन्स मिल गए ने, कुछ सानू सील्स जिन्हां नूं आपां मोहरां बोल दांगे मोहरां मिल गई, कुछ सानू भवन मिल गए, कुछ सानू समारक मिल गए, तो कुछ सानू आपां कह सकते हाँ मूर्तियां वगैरह जिहड़ियां ने वह मिल गई। ये सारिया चीज़ां सानू खुदाई तो मिलियां, इन्हां तो जो भी सानू जानकारी मिली वह सानू सिंधु सभ्यता के बारे में प्राप्त हुई। तो उस तो ही सानू पता लग्या भी सिंधु सभ्यता के लोग जिहड़े सी किस तरीके दे नाल अपना रहना बहना करते, क्या खाते पीते, किस तरीके दे नाल दूजियां दे नाल उन्हां ने अपना कम्यूनीकेट किया है। तो सारिया चीज़ा सानू इन्हां चीज़ों तो ही पता लगदिया ने। हुण देखो ये जिहड़ियां चीज़ा आपां नूं धरती तो प्राप्त होईयां ने ये बनिया हुई ने कादियां पलां, तो ये बनिया हुई ने पत्थरां दी, ठीक है। हुण पत्थरां दी बनी हुई ये चीज़ा इन्हां दी आपां की कर ली है, आपां इन्हां दी उम्र जिहड़ी है ना उसनू पता कर लिया है। हुण उम्र आपां नूं पता लग गई है इन्हां दी, ते उम्र जिहड़ी आपां नूं पता लगी है ये हाँ जी उम्र जिहड़ी आपां नूं पता लगी ये लगी है 2350 BC तो लैके 1750 BC के आस पास के पत्थरों का यूज़ किया गया है इन्हों बनाने वास्ते। इन्हों तो ही सानू ये चीज़ों का पता लग जाता है कि सिंधु सभ्यता का जिहड़ा काल है वह की है जी, वो 2350 BC तो लैके 1750 BC के आस पास का काल जिहड़ा आपां इसनू मनदे हाँ। हुण देखो
ਜਿਹੜਾ ਇਹ 2350 ਤੋਂ 1750 BC ਦਾ ਕਾਲ ਹੈ, ਇਹ ਸਾਨੂੰ ਪਤਾ ਲੱਗਿਆ ਹੈ ਪੱਥਰਾਂ ਦੀ ਉਮਰ ਪਤਾ ਕਰਨ ਤੋਂ ਬਾਅਦ। ਅਤੇ ਪੱਥਰਾਂ ਦੀ ਉਮਰ ਗਿਆਤ ਕਰਨ ਵਾਸਤੇ ਇੱਕ ਪ੍ਰੋਸੈਸ ਹੁੰਦੀ ਹੈ, ਅਤੇ ਇਹ ਵਿਧੀ ਜਿਹੜੀ ਹੈ, ਜਿਸ ਵਿਧੀ ਦੇ ਰਾਹੀਂ ਆਪਾਂ ਪੱਥਰਾਂ ਦੀ ਉਮਰ ਕੈਲਕੂਲੇਟ ਕਰਦੇ ਹਾਂ, ਇਸ ਨੂੰ ਬੋਲਿਆ ਜਾਂਦਾ ਹੈ ਰੇਡੀਓ ਕਾਰਬਨ ਡੇਟਿੰਗ ਪ੍ਰੋਸੈਸ। ਠੀਕ ਹੈ, ਰੇਡੀਓ ਕਾਰਬਨ ਡੇਟਿੰਗ ਪ੍ਰੋਸੈਸ। ਇਸੇ ਰੇਡੀਓ ਕਾਰਬਨ ਡੇਟਿੰਗ ਪ੍ਰੋਸੈਸ ਨੂੰ ਸ਼ੋਰਟ ਫੋਰਮ ਦੇ ਵਿੱਚ ਆਪਾਂ C14 ਵੀ ਬੋਲ ਦਿੰਦੇ ਹਾਂ। ਅਤੇ ਇਸੇ ਰੇਡੀਓ ਕਾਰਬਨ ਡੇਟਿੰਗ ਪ੍ਰੋਸੈਸ ਦੇ ਰਾਹੀਂ ਆਪਾਂ ਪੱਥਰਾਂ ਦੀ ਉਮਰ ਪਤਾ ਕਰ ਲਈ ਵੀ ਆਹ ਪੱਥਰ ਕਿੰਨੇ ਕੁ ਪੁਰਾਣੇ ਨੇ, ਅਤੇ ਇਹ ਪੱਥਰ ਨੇ 2300 BC ਤੋਂ ਲੈ ਕੇ 1750 BC ਦੇ ਆਸ ਪਾਸ ਦੇ ਪੱਥਰ ਨੇ ਆ। ਅਤੇ ਇਸੇ 1750 BC ਤੱਕ ਦਾ ਜਿਹੜਾ ਸਮੇਂ ਹੈ ਉਹ ਆਪਾਂ ਸਿੰਧੂ ਸਭਿਅਤਾ ਦਾ ਕਾਲ ਜਿਹੜਾ ਹੈ ਉਸਨੂੰ ਨਿਰਧਾਰਿਤ ਕਰ ਦਿੱਤਾ ਹੈ। ਕਈ ਵਾਰ ਸਵਾਲ ਬਣਿਆ ਹੈ ਵੀ ਸਿੰਧੂ ਸਭਿਅਤਾ ਦੀ ਜਿਹੜੀ ਉਮਰ ਹੈ ਉਹ ਆਪਾਂ ਕਿਸ ਤਰੀਕੇ ਨਾਲ ਨਿਰਧਾਰਿਤ ਕੀਤੀ ਹੋਈ ਹੈ, ਤਾਂ ਰੇਡੀਓ ਕਾਰਬਨ ਡੇਟਿੰਗ ਪ੍ਰੋਸੈਸ ਦੇ ਰਾਹੀਂ। ਬਹੁਤ ਸਾਰੇ ਇਤਿਹਾਸ ਆਪਾਂ ਕਹਿ ਸਕਦੇ ਹਾਂ, ਆਰਕਿਓਲੋਜਿਸਟ ਵੀ ਹੈਗੇ ਨੇ ਜਿਨ੍ਹਾਂ ਨੇ ਕੀ ਹੈ ਜੀ ਉਮਰ ਦੇ ਬਾਰੇ ਵਿੱਚ ਦੱਸਿਆ ਹੈ, ਲੇਕਿਨ ਉਹ ਵੈਲਿਡ ਨਹੀਂ ਹੈ। ਜ਼ਿਆਦਾ ਤੋਂ ਜ਼ਿਆਦਾ ਜਿਹੜਾ ਵੈਲਿਡ ਆਪਾਂ ਮੰਨਦੇ ਹਾਂ ਜੀ ਉਹ ਰੇਡੀਓ ਕਾਰਬਨ ਡੇਟਿੰਗ ਪ੍ਰੋਸੈਸ ਹੀ ਮੰਨਦੇ ਹਾਂ। ਠੀਕ ਹੈ, ਅਤੇ ਰੇਡੀਓ ਕਾਰਬਨ ਡੇਟਿੰਗ ਅਨੁਸਾਰ ਜਿਹੜਾ ਹੈ ਆਹ ਪ੍ਰੋਸੈਸ ਆਪਾਂ ਟਾਈਮ ਜਿਹੜਾ ਹੈ ਸਾਨੂੰ ਪਤਾ ਲੱਗ ਚੁੱਕਿਆ ਹੈ। ਇਸ ਤੋਂ ਬਾਅਦ ਅਗਲੀ ਆਪਾਂ ਜੇਕਰ ਗੱਲ ਕਰੀਏ ਤਾਂ ਸਿੰਧੂ ਸਭਿਅਤਾ ਜਿਹੜੀ ਹੈ ਜੀ ਇਸਨੂੰ ਆਪਾਂ ਕਹਿੰਦੇ ਹਾਂ ਅੱਧ ਇਤਿਹਾਸਿਕ ਕਾਲ ਦੀ ਸਭਿਅਤਾ, ਅੱਧ ਇਤਿਹਾਸਿਕ ਕਾਲ ਦੀ ਸਭਿਅਤਾ। ਅਤੇ ਜਿਹੜੀ ਅੱਧ ਇਤਿਹਾਸਿਕ ਕਾਲ ਦੀ ਸਭਿਅਤਾ ਆਪਾਂ ਕਹਿੰਦੇ ਪਏ ਹਾਂ, ਕਿਉਂ ਕਹਿੰਦੇ ਹਾਂ? ਕਿਉਂਕਿ ਸਾਨੂੰ ਸਿੰਧੂ ਸਭਿਅਤਾ ਦੇ ਬਾਰੇ ਵਿੱਚ ਜੋ ਜਾਣਕਾਰੀ ਹੈ ਉਹ ਅੱਧੀ ਮਿਲਦੀ ਹੈ। ਠੀਕ ਹੈ, ਅੱਧੀ ਜਾਣਕਾਰੀ ਮਿਲਦੀ ਹੈ, ਇਸੇ ਕਰਕੇ ਆਪਾਂ ਇਸਨੂੰ ਕੀ ਕਹਿੰਦੇ ਹਾਂ ਵੀ ਸਿੰਧੂ ਸਭਿਅਤਾ ਇੱਕ ਅੱਧ ਇਤਿਹਾਸਿਕ ਕਾਲ ਦੀ ਸਭਿਅਤਾ ਹੈ। ਹੁਣ ਅੱਧ ਇਤਿਹਾਸਿਕ ਕਾਲ ਦੀ ਸਭਿਅਤਾ, ਅੱਧੀ ਜਾਣਕਾਰੀ, ਇਸ ਚੀਜ਼ ਨੂੰ ਸਮਝਣਾ ਹੈ। ਦੇਖੋ, ਸਾਨੂੰ ਸਿੰਧੂ ਸਭਿਅਤਾ ਦੀ ਜਿਹੜੀ ਜਾਣਕਾਰੀ ਮਿਲੀ ਹੈ ਨਾ, ਇਹ ਮਿਲੀ ਹੈ ਕਿੱਥੋਂ? ਤਾਂ ਇਹ ਮਿਲੀ ਹੈ, ਜਿਵੇਂ ਕਹਿ ਦਈਏ ਆਪਾਂ ਹੁਣੇ ਪੜ੍ਹਿਆ ਸੀ, ਸਿੱਕੇ ਹੋ ਗਏ, ਮੋਹਰਾਂ ਹੋ ਗਈਆਂ, ਸਮਾਰਕ ਹੋ ਗਏ, ਆਹ ਸਾਰੀਆਂ ਚੀਜ਼ਾਂ ਕਾਹਦੀਆਂ ਬਣੀਆਂ ਹੋਈਆਂ ਨੇ? ਇਹ ਬਣੀਆਂ ਹੋਈਆਂ ਨੇ ਪੱਥਰਾਂ ਦੀਆਂ। ਠੀਕ ਹੈ, ਇਹ ਪੱਥਰਾਂ ਦੀ ਬਣੀ ਹੋਈ ਹੈ। ਅਤੇ ਪੱਥਰਾਂ ਦੀ ਆਪਾਂ ਕੀ ਕੀਤਾ ਹੈ ਕਿ ਜਿਹੜੀ ਉਮਰ ਹੈ, ਉਮਰ ਤਾਂ ਆਪਾਂ ਪਤਾ ਕਰ ਲਈ, ਲੇਕਿਨ ਇਹਨਾਂ ਪੱਥਰਾਂ ਦੇ ਉੱਪਰ ਜੋ ਕੁਝ ਵੀ ਲਿਖਿਆ ਗਿਆ ਹੈ ਉਹ ਆਪਾਂ ਪੜ੍ਹ ਨਹੀਂ ਸਕੇ। ਉਮਰ ਆਪਾਂ ਪਤਾ ਕਰ ਲਈ, ਲੇਕਿਨ ਜੋ ਕੁਝ ਵੀ ਇਹਨਾਂ ਦੇ ਉੱਪਰ ਲਿਖਿਆ ਗਿਆ ਹੈ ਉਹ ਆਪਾਂ ਪੜ੍ਹ ਨਹੀਂ ਸਕੇ। ਜਦੋਂ ਆਪਾਂ ਪੜ੍ਹ ਨਹੀਂ ਸਕੇ ਹਾਂ ਤਾਂ ਇਸੇ ਕਰਕੇ ਆਪਾਂ ਕੀ ਬੋਲਦੇ ਹਾਂ ਵੀ ਸਿੰਧੂ ਸਭਿਅਤਾ ਦੀ ਜਿਹੜੀ ਜਾਣਕਾਰੀ ਹੈ ਸਾਡੇ ਕੋਲ ਕੀ ਹੈ ਜੀ, ਉਹ ਅੱਧੀ ਹੈ, ਹਾਫ ਇਨਫੋਰਮੇਸ਼ਨ ਹੈ। ਇਸੇ ਕਰਕੇ ਆਪਾਂ ਇਸਨੂੰ ਕੀ ਕਹਿੰਦੇ ਹਾਂ, ਅੱਧ ਇਤਿਹਾਸਿਕ ਕਾਲ ਦੀ ਸਭਿਅਤਾ। ਹੁਣ ਨੈਕਸਟ ਆਪਾਂ ਦੇਖਾਂਗੇ ਇਸ ਸਿੰਧੂ ਸਭਿਅਤਾ ਦੇ ਵਿੱਚ, ਇਸ ਸਿੰਧੂ ਸਭਿਅਤਾ ਦਾ ਜਿਹੜਾ ਵਿਸਤਾਰ ਹੈ। ਠੀਕ ਹੈ, ਵਿਸਤਾਰ, ਅਤੇ ਜਦੋਂ ਆਪਾਂ ਵਿਸਤਾਰ ਦੀ ਗੱਲ ਕਰਦੇ ਹਾਂ ਸਿੰਧੂ ਸਭਿਅਤਾ ਦੀ, ਤਾਂ ਇਹ ਦੋ ਤਰ੍ਹਾਂ ਦੇ ਨਾਲ ਆਪਾਂ ਦੇਖਾਂਗੇ, ਜਾਂ ਕਹਿ ਦੋ ਭਾਗਾਂ ਦੇ ਵਿੱਚ ਆਪਾਂ ਇਸਨੂੰ ਦੇਖ ਸਕਦੇ ਹਾਂ। ਇੱਕ ਇਸਦਾ ਵਿਸਤਾਰ ਆਪਾਂ ਜਿਹੜਾ ਦੇਖਣਾ ਹੈ ਉਹ ਦੇਖਾਂਗੇ ਜੀ ਦੇਸ਼ਾਂ ਦੇ ਆਧਾਰ 'ਤੇ, ਅਤੇ ਦੂਸਰਾ ਆਪਾਂ ਦੇਖਾਂਗੇ ਦਿਸ਼ਾਵਾਂ ਦੇ ਆਧਾਰ 'ਤੇ। ਠੀਕ ਹੈ, ਦੇਸ਼ਾਂ ਦੇ ਆਧਾਰ 'ਤੇ ਅਤੇ ਦੂਸਰਾ ਦਿਸ਼ਾਵਾਂ ਦੇ ਆਧਾਰ 'ਤੇ। ਪਹਿਲਾਂ ਆਪਾਂ ਦੇਸ਼ਾਂ ਦੇ ਆਧਾਰ 'ਤੇ ਦੇਖੀਏ ਤਾਂ ਤਿੰਨ ਦੇਸ਼ ਨੇ ਜਿਨ੍ਹਾਂ ਦੇ ਵਿੱਚ ਸਾਨੂੰ ਸਿੰਧੂ ਸਭਿਅਤਾ ਦਾ ਵਿਸਤਾਰ ਜਿਹੜਾ ਹੈ ਜੀ ਦੇਖਣ ਵਾਸਤੇ ਮਿਲਦਾ ਹੈ। ਪਹਿਲਾ ਦੇਸ਼ ਹੈ ਇੰਡੀਆ, ਫਿਰ ਹੈ ਪਾਕਿਸਤਾਨ, ਅਤੇ ਤੀਸਰਾ ਹੈ ਅਫਗਾਨਿਸਤਾਨ। ਇਹਨਾਂ ਦੇ ਵਿੱਚ ਵੀ ਅਗਰ ਆਪਾਂ ਗੱਲ ਕਰੀਏ ਤਾਂ ਇੰਡੀਆ ਦੇ ਵਿੱਚ ਸਾਨੂੰ ਜਿਹੜਾ ਵਿਸਤਾਰ ਦੇਖਣ ਵਾਸਤੇ ਮਿਲਦਾ ਹੈ ਜੀ ਉਹ ਮੈਕਸੀਮਮ ਮਿਲਦਾ ਹੈ। ਅਫਗਾਨਿਸਤਾਨ ਦੇ ਵਿੱਚ ਸਾਨੂੰ ਜਿਹੜਾ ਵਿਸਤਾਰ ਦੇਖਣ ਵਾਸਤੇ ਮਿਲਦਾ ਹੈ ਉਹ ਮਿਨੀਮਮ ਮਿਲਦਾ ਹੈ, ਅਤੇ ਪਾਕਿਸਤਾਨ ਦੇ ਵਿੱਚ ਮੋਡਰੇਟ ਟਾਈਪ ਦਾ ਹੈ। ਸਵਾਲ ਕਈ ਵਾਰੀ ਬਣੇ ਹੋਏ ਨੇ ਸਿੰਧੂ ਸਭਿਅਤਾ ਦਾ ਕਿਹੜੇ ਕਿਹੜੇ ਦੇਸ਼ਾਂ ਦੇ ਵਿੱਚ ਵਿਸਤਾਰ ਪਾਇਆ ਜਾਂਦਾ ਹੈ, ਦੇਸ਼ ਤੁਹਾਡੇ ਸਾਹਮਣੇ ਨੇ।
ਕਿਹੜੇ ਦੇਸ਼ ਦੇ ਵਿੱਚ ਸਭ ਤੋਂ ਜ਼ਿਆਦਾ ਵਿਸਤਾਰ ਹੈ ਉਹ ਵੀ ਤੁਹਾਨੂੰ ਪਤਾ ਲੱਗ ਗਿਆ, ਕਿਹੜੇ ਦੇਸ਼ ਦੇ ਵਿੱਚ ਘੱਟ ਹੈ, ਕਿਹੜੇ ਦੇਸ਼ ਦੇ ਵਿੱਚ ਮੋਡਰੇਟ ਹੈ। ਇਸ ਤਰੀਕੇ ਦੇ ਸਵਾਲ ਵੀ ਬਣਦੇ ਨੇ ਅਤੇ ਇਹਨਾਂ ਚੀਜ਼ਾਂ ਨੂੰ ਤੁਸੀਂ ਕਵਰ ਅਪ ਕਰ ਸਕਦੇ ਹੋ। ਠੀਕ ਹੈ, ਇਸ ਤੋਂ ਬਾਅਦ ਅਗਲੀ ਜੇਕਰ ਆਪਾਂ ਗੱਲ ਕਰੀਏ ਤਾਂ ਦੇਖੋ ਮੈਕਸੀਮਮ ਵਿਸਤਾਰ ਜਿਹੜਾ ਹੈ ਜੀ ਸਾਨੂੰ ਕਿੱਥੇ ਦੇਖਣ ਵਾਸਤੇ ਮਿਲਿਆ ਹੈ, ਤਾਂ ਇਹ ਦੇਖਣ ਵਾਸਤੇ ਮਿਲਿਆ ਹੈ ਜੀ ਸਾਨੂੰ ਭਾਰਤ ਦੇ ਵਿੱਚ। ਅਤੇ ਭਾਰਤ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਈ ਰਾਜ ਨੇ ਜਿਨ੍ਹਾਂ ਦੇ ਵਿੱਚ ਸਾਨੂੰ ਵਿਸਤਾਰ ਦੇਖਣ ਵਾਸਤੇ ਮਿਲਦਾ ਹੈ, ਜਿਵੇਂ ਜੰਮੂ ਕਸ਼ਮੀਰ ਪਹਿਲਾਂ ਸਟੇਟ ਸੀ, ਅੱਜ ਕੱਲ੍ਹ ਯੂਟੀ ਹੈ, ਫਿਰ ਪੰਜਾਬ ਹੋ ਗਿਆ, ਰਾਜਸਥਾਨ ਹੋ ਗਿਆ, ਗੁਜਰਾਤ ਹੋ ਗਿਆ, ਹਰਿਆਣਾ ਹੋ ਗਿਆ, ਯੂਪੀ ਹੋ ਗਿਆ, ਮਹਾਰਾਸ਼ਟਰ ਹੋ ਗਿਆ। ਇਸ ਤਰੀਕੇ ਨਾਲ ਕੁਛ ਸਟੇਟਾਂ ਨੇ ਜਿਨ੍ਹਾਂ ਦੇ ਵਿੱਚ ਸਾਨੂੰ ਵਿਸਤਾਰ ਜਿਹੜਾ ਹੈ ਸਿੱਧੂ ਸਭਿਅਤਾ ਦਾ ਦੇਖਣ ਵਾਸਤੇ ਮਿਲਦਾ ਹੈ। ਹੁਣ ਇਹਨਾਂ ਸਟੇਟਾਂ ਦੇ ਵਿੱਚ ਵੀ ਕਈ ਵਾਰੀ ਸਵਾਲ ਬਣਿਆ ਹੈ ਕਿ ਸਭ ਤੋਂ ਜ਼ਿਆਦਾ ਕਿਸ ਸਟੇਟ ਦੇ ਵਿੱਚ ਵਿਸਤਾਰ ਹੈ, ਤਾਂ ਯਾਦ ਰੱਖਣਾ ਹੈ ਜਿਹੜੀ ਗੁਜਰਾਤ ਸਟੇਟ ਹੈ, ਇਸ ਗੁਜਰਾਤ ਸਟੇਟ ਦੇ ਵਿੱਚ ਸਿੰਧੂ ਸਭਿਅਤਾ ਦਾ ਮੈਕਸੀਮਮ ਵਿਸਤਾਰ ਜਿਹੜਾ ਹੈ ਜੀ ਸਾਨੂੰ ਦੇਖਣ ਵਾਸਤੇ ਮਿਲੇਗਾ। ਅਤੇ ਲਗਭਗ ਦੱਸਿਆ ਜਾਂਦਾ ਹੈ 80% ਵਿਸਤਾਰ ਜਿਹੜਾ ਹੈ ਜੀ ਸਿੰਧੂ ਸਭਿਅਤਾ ਦਾ ਉਹ ਭਾਰਤ ਵਿੱਚ ਗੁਜਰਾਤ ਵਿੱਚ ਹੀ ਦੇਖਣ ਵਾਸਤੇ ਮਿਲਦਾ ਹੈ। ਠੀਕ, ਤਾਂ ਇਹ ਸਾਰੀਆਂ ਚੀਜ਼ਾਂ ਨੇ ਇਸ ਦੇ ਵਿੱਚ। ਹੁਣ ਆਪਾਂ ਜੇਕਰ ਗੱਲ ਕਰੀਏ ਮਿਨੀਮਮ ਜਿਹੜਾ ਵਿਸਤਾਰ ਹੈ, ਮਿਨੀਮਮ ਵਿਸਤਾਰ ਜਿਹੜਾ ਹੈ ਜੀ ਉਹ ਸਾਨੂੰ ਮਿਲਦਾ ਹੈ ਕਿੱਥੇ ਦੇਖਣ ਵਾਸਤੇ, ਤਾਂ ਮਿਨੀਮਮ ਵਿਸਤਾਰ ਮਿਲਦਾ ਹੈ ਅਫਗਾਨਿਸਤਾਨ ਦੇ ਵਿੱਚ। ਅਤੇ ਅਫਗਾਨਿਸਤਾਨ ਦੇ ਵਿੱਚ ਦੋ ਹੀ ਥਾਵਾਂ ਨੇ, ਇੱਕ ਦਾ ਨਾਮ ਹੈ ਸ਼ੁਤਰਗੋਈ ਅਤੇ ਦੂਸਰੀ ਹੈ ਮੁੰਡੀ ਗਾਖ। ਇਹ ਦੋ ਥਾਵਾਂ ਨੇ ਜਿੱਥੇ ਸਾਨੂੰ ਸਿੰਧੂ ਸਭਿਅਤਾ ਦੇ ਕੁਛ ਅਵਸ਼ੇਸ਼ ਜਿਹੜੇ ਨੇ ਉਹ ਪ੍ਰਾਪਤ ਹੋਏ ਨੇ। ਹੁਣ ਆਪਾਂ ਗੱਲ ਕਰੀਏ ਪਾਕਿਸਤਾਨ ਦੇ ਵਿੱਚ ਵੀ ਸਿੰਧੂ ਸਭਿਅਤਾ ਦਾ ਜਿਹੜਾ ਆਪਾਂ ਨੂੰ ਵਿਸਤਾਰ ਮਿਲਿਆ ਹੈ ਮੋਡਰੇਟ ਟਾਈਪ ਦਾ, ਇਹ ਤਿੰਨ ਸਟੇਟਾਂ ਨੇ, ਜਿਵੇਂ ਸਭ ਤੋਂ ਪਹਿਲਾਂ ਸਿੰਧ ਪ੍ਰਾਂਤ ਹੋ ਗਿਆ, ਫਿਰ ਹੋ ਗਿਆ ਉਸ ਤੋਂ ਬਾਅਦ ਬਲੋਚਿਸਤਾਨ ਪ੍ਰਾਂਤ, ਅਤੇ ਤੀਸਰਾ ਹੈ ਪੰਜਾਬ ਪ੍ਰਾਂਤ। ਠੀਕ ਹੈ, ਤਾਂ ਇਹ ਪਾਕਿਸਤਾਨ ਦੇ ਵਿੱਚ ਤਿੰਨ ਪ੍ਰਾਂਤ ਨੇ ਜਿੱਥੇ ਸਾਨੂੰ ਸਿੰਧੂ ਸਭਿਅਤਾ ਦਾ ਵਿਸਤਾਰ ਦੇਖਣ ਵਾਸਤੇ ਮਿਲਿਆ ਹੈ। ਤਾਂ ਦੇਸ਼ਾਂ ਦੇ ਅਕੋਰਡਿੰਗਲੀ ਤੁਸੀਂ ਸਮਝ ਲਿਆ। ਹੁਣ ਇੱਥੋਂ ਕਈ ਵਾਰੀ ਸਵਾਲ ਕਿਸ ਤਰੀਕੇ ਦੇ ਬਣਦੇ ਨੇ ਵੀ ਕਿਹੜੇ ਦੇ, ਦੇਖੋ ਕਿਹੜੇ ਦੇਸ਼ ਵਿੱਚ ਸਭ ਤੋਂ ਜ਼ਿਆਦਾ ਵਿਸਤਾਰ ਹੈ, ਕਿਹੜੇ ਦੇ ਵਿੱਚ ਘੱਟ ਹੈ, ਇਸ ਤਰੀਕੇ ਨਾਲ ਵੀ ਆਪਾਂ ਦੇਖ ਸਕਦੇ ਹਾਂ। ਫਿਰ ਭਾਰਤ ਵਿੱਚ ਕਿਹੜੀਆਂ ਕਿਹੜੀਆਂ ਸਟੇਟਾਂ ਦੇ ਵਿੱਚ ਵਿਸਤਾਰ ਮਿਲਦਾ ਹੈ, ਫਿਰ ਭਾਰਤ ਵਿੱਚ ਕਿਹੜੀਆਂ ਸਟੇਟ ਕਿਹੜੀ ਸਟੇਟ ਦੇ ਵਿੱਚ ਸਭ ਤੋਂ ਜ਼ਿਆਦਾ ਹੈ, ਇਹ ਸਾਰੀਆਂ ਚੀਜ਼ਾਂ ਇਸ ਦੇ ਵਿੱਚ ਤੁਹਾਨੂੰ ਦੱਸ ਦਿੱਤੀਆਂ ਗਈਆਂ ਨੇ ਅਤੇ ਉਮੀਦ ਕਰਦਾ ਹਾਂ ਸਮਝ ਵੀ ਆ ਗਈ ਹੋਣੀ। ਹੁਣ ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਦਿਸ਼ਾਵਾਂ ਦੇ ਆਧਾਰ 'ਤੇ। ਠੀਕ ਹੈ, ਹੁਣ ਆਪਾਂ ਗੱਲ ਕਰਾਂਗੇ ਸਿੰਧੂ ਸਭਿਅਤਾ ਦਾ ਜਿਹੜਾ ਵਿਸਤਾਰ ਹੈ ਜੀ ਉਹ ਦਿਸ਼ਾਵਾਂ ਦੇ ਆਧਾਰ 'ਤੇ ਆਪਾਂ ਦੇਖਾਂਗੇ। ਹੁਣ ਜਦੋਂ ਆਪਾਂ ਦਿਸ਼ਾਵਾਂ ਦੀ ਗੱਲ ਕਰਦੇ ਹਾਂ ਤਾਂ ਦੇਖੋ ਦਿਸ਼ਾਵਾਂ ਕਿਹੜੀਆਂ ਕਿਹੜੀਆਂ ਹੁੰਦੀਆਂ ਨੇ, ਜਿਵੇਂ ਸਭ ਤੋਂ ਪਹਿਲਾਂ ਨੌਰਥ ਹੋ ਗਿਆ, ਫਿਰ ਹੋ ਗਿਆ ਜੀ ਸਾਡੇ ਕੋਲ ਸਾਊਥ ਹੋ ਗਿਆ, ਇਸੇ ਤਰੀਕੇ ਨਾਲ ਈਸਟ ਹੋ ਗਿਆ, ਅਤੇ ਫਿਰ ਸਾਡੇ ਕੋਲ ਵੈਸਟ ਹੋ ਗਿਆ। ਠੀਕ ਹੈ, ਉੱਤਰ, ਦੱਖਣ, ਪੂਰਬ ਅਤੇ ਪੱਛਮ। ਸਭ ਤੋਂ ਪਹਿਲਾਂ ਜਦੋਂ ਵਿਸਤਾਰ ਸ਼ੁਰੂ ਹੁੰਦਾ ਹੈ ਨੌਰਥ ਵਿੱਚ, ਜਿੱਥੇ ਵਿਸਤਾਰ ਸ਼ੁਰੂ ਹੁੰਦਾ ਹੈ ਜਿਸ ਪੁਆਇੰਟ ਤੋਂ, ਇਸ ਪੁਆਇੰਟ ਦਾ ਨਾਮ ਹੈ ਜੀ ਮੁੰਡੀ, ਸੋਰੀ ਇਸ ਦਾ ਨਾਮ ਹੈ ਜੀ ਮਾਂਡਾ। ਠੀਕ ਹੈ, ਅਤੇ ਮਾਂਡਾ ਜਿਹੜੀ ਜਗ੍ਹਾ ਹੈ ਜੀ ਇਹ ਜੰਮੂ ਕਸ਼ਮੀਰ ਦੇ ਵਿੱਚ ਪਏਗੀ। ਸਵਾਲ ਬਣਿਆ ਹੋਇਆ ਹੈ ਮਾਂਡਾ ਕਿਸ ਨਦੀ ਦੇ ਕਿਨਾਰੇ ਹੈ, ਤਾਂ ਇਹ ਹੈ ਜੀ ਚੇਨਾਬ ਨਦੀ ਦੇ ਕਿਨਾਰੇ। ਠੀਕ ਹੈ, ਅਤੇ ਸਭ ਤੋਂ ਉੱਤਰ ਵਾਲਾ ਪੁਆਇੰਟ ਜਿਹੜਾ ਹੈ ਸਿੰਧੂ ਸਭਿਅਤਾ ਦਾ ਉਹ ਇਸੇ ਨੂੰ ਹੀ ਮੰਨਿਆ ਜਾਂਦਾ ਹੈ। ਹੁਣ ਆਪਾਂ ਗੱਲ ਕਰੀਏ ਤਾਂ ਸਿੰਧੂ ਸਭਿਅਤਾ ਦਾ ਜਿਹੜਾ ਵਿਸਤਾਰ ਹੈ ਜੀ ਦੱਖਣ ਵਿੱਚ ਕਿੱਥੇ ਹੈ। ਠੀਕ ਹੈ, ਤਾਂ ਦੱਖਣ ਵਿੱਚ ਜਿਹੜਾ ਇਸਦਾ ਵਿਸਤਾਰ ਆਪਾਂ ਨੂੰ ਮਿਲੇਗਾ ਜੀ ਇਹ ਹੋਏਗਾ, ਜਗ੍ਹਾ ਦਾ ਨਾਮ ਹੈ ਦੈਮਾਬਾਦ, ਅਤੇ ਦੈਮਾਬਾਦ ਪਏਗਾ ਮਹਾਰਾਸ਼ਟਰ ਸਟੇਟ ਦੇ ਵਿੱਚ। ਅਗਰ ਨਦੀ ਪੁੱਛ ਲਈ ਜਾਵੇ ਕਿਹੜੀ ਨਦੀ ਹੈ ਤਾਂ ਇਸਦਾ ਨਾਮ ਹੋ ਜਾਏਗਾ ਗੋਦਾਵਰੀ ਨਦੀ ਦੇ
किनारे जिहड़ा है जी सानू ये नगर मिलता है। ठीक है, तो देखो नॉर्थ ते साउथ वाला विस्तार आपां देख लिया भी नॉर्थ विच कित्थों शुरू हुंदा है ते साउथ विच कित्थे खत्म हुंदा है। सेम इसे तरीके दे नाल आपां देखिए तां साडे कोले जिहड़ा पूर्व वाला हिस्सा है, हुण पूर्व वाले हिस्से की आपां गल करिए तां पूर्व दे विच ये विस्तार शुरू हुंदा है आलमगीरपुर तो। ठीक है, तो आलमगीरपुर जिहड़ा है जी ये पएगा यूपी दे विच, तो यूपी दे विच जिले का नाम हो जाएगा मेरठ जिला। ठीक है, मेरठ जिला, तो मेरठ जिले दे विच ये अगर नदी पूछ ली जाए तो केड़ी नदी है जी, तो ये हो जाएगा हिंडन नदी दे किनारे जिहड़ा है जी आ नगर सानू देखने वास्ते मिलेगा। ठीक है, ये चीज़ होगी। उस तो बाद अगर आपां गल करिए इस पासे पछम दिशा दे विच जो विस्तार सानू मिलता है जी सिंधु सभ्यता का, केड़ा नगर है जी पछम दे विच सब तो, ता ये हो जाएगा सुत कांगे डो। सुत कांगे डोर जिहड़ा नगर है जी ये पएगा किहड़े देश दे विच, वर्तमान दे विच ये पाकिस्तान दे विच पै जाएगा, तो ये पएगा बलोचिस्तान प्रांत दे विच। ठीक है, तो नदी किहड़ी हो जाएगी भला जिहड़ी नदी दे किनारे ये नगर वसिया होया है, तो इस नदी का नाम हो जाएगा दाशक नदी। तो देखो चारों दिशावां दा तुहानूं विस्तार जिहड़ा है जी वो पता लग गया है भी नॉर्थ विच कित्थों शुरू हुंदा है, दक्षण विच कित्थे खत्म हुंदा है, पूर्व दे विच कित्थों ते पछम दे विच कित्थे, ये चीज़ां तुहानूं लगियां पता। हुण इत्थों भी कई वारी सवाल होर तरीके दे नाल बने हुए ने, कई वारी सानूं इस तरीके नाल भी पुछया गया है कि जो सिंधु सभ्यता है जो आपां विस्तार देखिया है इस पूरी सिंधु सभ्यता दा जिहड़ा आकार है वो किस तरीके दा है, तो याद रखना है जी सिंधु सभ्यता का जिहड़ा आकार है वो है जी आ ट्रेंगल बनी है, तो पंजाबी दे विच आपां इसनूं तिकोणा आकार जिहड़ा है बोल दिंदे हां। फिर इस दे विच जिहड़ा आ तिकोणा आकार है इस तिकोणे आकार का जो खेत्रफल है ये भी कई बार पूछा गया है, पूरा लिखो तो 12,99,600 वर्ग किलोमीटर जिहड़ा इसका जिहड़ा विस्तार मिलता है। वैसे आपां इसनूं अगर शॉर्ट फॉर्म दे विच लिखिए तां 13,00,000 वर्ग किलोमीटर आपां इसनूं कह सकते हाँ, तो यह इसका विस्तार है। तो यह सारिया चीज़ा आपां देखियां हुण भी विस्तार कित्थों तक सीगा किवें किवें सीगा, सवाल इत्थों किवें दे बड़े हुए ने वो मैं तुहानूं दस देवां। कई बार पूछा गया है नॉर्थ बिंदु किहड़ा है, साउथ बिंदु किहड़ा है, ठीक है, तो पूर्वी बिंदु केड़ा है, पछमी बिंदु केड़ा है, नाम दे के आलमगीरपुर केड़ी स्टेट विच है, केड़ा जिला है, केड़ी नदी दे किनारे है, तो कि देखो किन्ने सवाल इत्थों बन सकते ने। तो यह सीगियां सारिया चीज़ा आपां विस्तार दे बारे विच देखियां, ये अपनी फस्ट क्लास है, ध्यान दे नाल चीज़ां नूं समझना बई तुसीं सारिया ने, बड़े प्यार दे नाल मैं तुहानूं चीज़ां नूं समझाया है। बाकी मैं नैक्सट जिहड़ा है जी तुहानूं अगली क्लास दे विच कुछ एक होर चीज़ां जिहड़ियां आपां समझावांगे, तो अज आपां इन्ना ही पढ़ांगे, अगे अगे चलदे जाणा सारिआं ने, नोट्स खुद बणाउंदे जाणा, तुहाडे दिमाग दे विच किसी भी प्रकार का कोई सवाल आपां रहण ही नहीं देना। ठीक, विस्तार आपां पढ़ लिया है, तो विस्तार तो बाद हुण कुछ एक होर चीज़ां जिहड़ियां आपां नूं इंडस वैली सिविलाइजेशन दे बारे विच पता होणियां चाहीदियां ने। उस दे विच सब तो पहला है जी लिपी दे बारे विच, जदों आपां इंडस वैली सिविलाइजेशन दी स्क्रिप्ट दे बारे विच गल करदे हाँ तां स्क्रिप्ट जिहड़ी है जी किस प्रकार दी मन्नी जांदी है, तां इस नूं कहा जांदा है जी भाव चित्रात्मक लिपी दा यूज़ कीता गया है। देखो जिस तरीके मैं हाँ जिस तरीके तुसी हो आपां मैं पंजाबी दे विच गल कर रहा हाँ तुसी पंजाबी दे विच समझ रहे हो, आपां एक दूजे नाल कम्यूनीकेट पंजाबी लैंग्वेज दे विच कर रहे हाँ, सेम उसे प्रकार सिंधु सभ्यता दे लोकां ने भी अपने नाल दे जिहड़े दूसरे उन्हां दे
ਕੁਲੀਗ ਸੀ ਜਾਂ ਕਹਿ ਦਿਓ ਜਿਹੜੇ ਨਾਲ ਉਹਨਾਂ ਦੇ ਰਹਿੰਦੇ ਸੀ ਉਹਨਾਂ ਨਾਲ ਜਦੋਂ ਕਮਿਊਨੀਕੇਟ ਕੀਤਾ ਹੈ ਤਾਂ ਉਹਨਾਂ ਨੇ ਜਿਸ ਸਕ੍ਰਿਪਟ ਦਾ ਯੂਜ਼ ਕੀਤਾ ਹੈ ਉਸਨੂੰ ਭਾਵ ਚਿੱਤਰਾਤਮਕ ਕਿਹਾ ਜਾਂਦਾ ਹੈ। ਭਾਵ ਚਿੱਤਰਾਤਮਕ ਲਿਪੀ ਦਾ ਮਤਲਬ ਹੈ ਕਿ ਸਿੰਧੂ ਸੱਭਿਅਤਾ ਦੇ ਲੋਕਾਂ ਨੇ ਆਪਣੇ ਭਾਵਾਂ ਨੂੰ ਪ੍ਰਗਟ ਕਰਨ ਦੇ ਲਈ ਕੀ ਕੀਤਾ ਹੈ ਜੀ, ਚਿੱਤਰਾਂ ਦਾ ਯੂਜ਼ ਕੀਤਾ ਹੈ। ਠੀਕ ਹੈ, ਚਿੱਤਰਾਂ ਦਾ ਯੂਜ਼ ਕੀਤਾ ਅਤੇ ਜਦੋਂ ਚਿੱਤਰਾਂ ਦਾ ਯੂਜ਼ ਕੀਤਾ ਹੈ ਇਸੇ ਕਰਕੇ ਆਪਾਂ ਕਹਿ ਦਿੰਦੇ ਹਾਂ ਸਿੰਧੂ ਸੱਭਿਅਤਾ ਦੀ ਲਿਪੀ ਜਿਹੜੀ ਹੈ ਜੀ ਇਹ ਭਾਵ ਚਿੱਤਰਾਤਮਕ ਮੰਨੀ ਜਾਂਦੀ ਹੈ। ਹੁਣ ਭਾਵ ਚਿੱਤਰਾਤਮਕ ਲਿਪੀ ਹੈ ਅਤੇ ਇਸ ਲਿਪੀ ਨੂੰ ਅੱਜ ਤੱਕ ਇਸਨੂੰ ਪੜ੍ਹਿਆ ਨਹੀਂ ਜਾ ਸਕਿਆ ਹੈ। ਠੀਕ ਹੈ, ਸਿੰਧੂ ਸੱਭਿਅਤਾ ਦੀ ਲਿਪੀ ਨੂੰ ਆਪਾਂ ਪੜ੍ਹ ਨਹੀਂ ਸਕੇ ਅਤੇ ਯਾਦ ਰੱਖਣਾ ਹੈ ਤੁਸੀਂ ਸਾਰਿਆਂ ਨੇ ਕਿ ਸਿੰਧੂ ਸੱਭਿਅਤਾ ਦੀ ਲਿਪੀ ਜੇਕਰ ਆਪਾਂ ਪੜ੍ਹ ਨਹੀਂ ਸਕੇ ਸੀ ਇਸੇ ਕਰਕੇ ਤਾਂ ਆਪਾਂ ਨੂੰ ਜਿਹੜੀ ਸਿੰਧੂ ਸੱਭਿਅਤਾ ਦੇ ਬਾਰੇ ਵਿੱਚ ਜੋ ਜਾਣਕਾਰੀ ਮਿਲਦੀ ਹੈ ਉਹ ਅਧੂਰੀ ਮਿਲਦੀ ਹੈ ਅਤੇ ਇਸੇ ਕਰਕੇ ਆਪਾਂ ਸਿੰਧੂ ਸੱਭਿਅਤਾ ਨੂੰ ਕਿਸ ਕਾਲ ਦੀ ਸੱਭਿਅਤਾ ਮੰਨਿਆ ਹੈ, ਅੱਧ ਇਤਿਹਾਸਿਕ ਕਾਲ ਦੀ ਆਪਾਂ ਸੱਭਿਅਤਾ ਜਿਹੜੀ ਹੈ ਜੀ ਇਸ ਨੂੰ ਕਿਹਾ ਸੀ। ਇਹ ਚੀਜ਼ਾਂ ਸਮਝ ਆ ਗਈਆਂ, ਇਹ ਪਹਿਲਾਂ ਮੈਂ ਤੁਹਾਡੇ ਨਾਲ ਡਿਸਕਸ ਕਰ ਚੁੱਕਿਆ ਹਾਂ। ਹੁਣ ਅਗਰ ਆਪਾਂ ਇਸ ਤੋਂ ਬਾਅਦ ਕੁਛ ਇੱਕ ਚੀਜ਼ਾਂ ਹੋਰ ਜਿਹੜੀਆਂ ਇਸ ਲਿਪੀ ਦੇ ਨਾਲ ਜੋੜ ਕੇ ਦੇਖੀਏ ਤਾਂ ਉਹ ਕੀ ਹੈ ਜੀ ਕਿ ਲਿਪੀ ਜਿਹੜੀ ਹੈ ਜੀ ਸਿੰਧੂ ਸੱਭਿਅਤਾ ਦੀ ਇਹ ਜ਼ਿਆਦਾਤਰ ਸਾਨੂੰ ਜੋ ਲਿਖੀ ਹੋਈ ਮਿਲੀ ਹੈ ਤਾਂ ਇਹ ਮਿਲੀ ਹੈ ਜੀ ਸਾਨੂੰ ਮੋਹਰਾਂ ਦੇ ਉੱਪਰ। ਠੀਕ ਹੈ, ਸਿੰਧੂ ਸੱਭਿਅਤਾ ਦੀ ਜਿਹੜੀ ਲਿਪੀ ਦੀ ਆਪਾਂ ਗੱਲ ਕਰ ਰਹੇ ਹਾਂ ਜਿਸ ਨੂੰ ਭਾਵ ਚਿੱਤਰਾਤਮਕ ਲਿਪੀ ਬੋਲਿਆ ਜਾਂਦਾ ਹੈ ਇਹ ਜ਼ਿਆਦਾਤਰ ਸਾਨੂੰ ਕਿੱਥੇ ਮਿਲੀ ਹੈ ਤਾਂ ਇਹ ਮੋਹਰਾਂ ਦੇ ਉੱਪਰ ਮਿਲੀ ਹੈ ਅਤੇ ਮੋਹਰਾਂ ਕਾਹਦੀਆਂ ਬਣੀਆਂ ਹੁੰਦੀਆਂ ਸੀ ਤਾਂ ਮੋਹਰਾਂ ਬਣੀਆਂ ਹੁੰਦੀਆਂ ਸੀ ਸੇਲਖੜੀ ਦੀਆਂ, ਸੇਲਖੜੀ ਦੀਆਂ ਮੋਹਰਾਂ ਬਣੀਆਂ ਹੁੰਦੀਆਂ ਸੀ। ਇਹਨਾਂ ਮੋਹਰਾਂ ਦੇ ਉੱਪਰ ਜਿਹੜਾ ਹੈ ਜੀ ਸਾਨੂੰ ਆ ਲਿਪੀ ਜਿਹੜੀ ਦੇਖਣ ਵਾਸਤੇ ਮਿਲੀ ਹੈ। ਹੁਣ ਇਸ ਲਿਪੀ ਦੇ ਵਿੱਚ ਜੋ ਸੇਲਖੜੀ ਦੇ ਉੱਪਰ ਲਿਖੀਆਂ ਗਈਆਂ ਨੇ ਮੋਹਰਾਂ ਸੇਲਖੜੀ ਦੀਆਂ ਬਣੀਆਂ ਹੁੰਦੀਆਂ ਸੀ ਇਸੇ ਦੇ ਉੱਪਰ ਆ ਲਿਪੀ ਲਿਖੀ ਗਈ ਹੈ ਅਤੇ ਇਸ ਦੇ ਉੱਪਰ ਚਿੱਤਰਾਂ ਦਾ ਯੂਜ਼ ਜਿਹੜਾ ਹੈ ਜੀ ਉਹ ਕੀਤਾ ਗਿਆ। ਠੀਕ ਹੈ, ਅਤੇ ਜ਼ਿਆਦਾਤਰ ਜਿਹੜੇ ਚਿੱਤਰ ਯੂਜ਼ ਕੀਤੇ ਗਏ ਨੇ ਜੀ ਉਹ ਮੱਛਲੀ ਦੇ ਰੂਪ ਵਿੱਚ ਹੈਗੇ ਨੇ। ਠੀਕ ਹੈ, ਮੱਛਲੀ ਦੇ ਰੂਪ ਦੇ ਵਿੱਚ ਹੈ ਅਤੇ ਕਈ ਵਾਰ ਪੁੱਛ ਲਿਆ ਜਾਂਦਾ ਹੈ ਕਿ ਚਿੱਤਰਾਂ ਦਾ ਆਕਾਰ ਕੀ ਹੈ ਤਾਂ ਚਿੱਤਰਾਂ ਦਾ ਆਕਾਰ ਜਿਹੜਾ ਹੈ ਜੀ ਉਹ ਰਿਹਾ ਹੈ ਅੰਗਰੇਜ਼ੀ ਦੇ ਅਕਸ਼ਰ ਯੂ ਵਰਗੇ। ਠੀਕ ਹੈ, ਤਾਂ ਬਹੁਤ ਖਾਸ ਚੀਜ਼ ਸੀ ਜਿਹੜੀ ਤੁਹਾਨੂੰ ਪਤਾ ਲੱਗੀ ਕਿ ਸਿੰਧੂ ਸੱਭਿਅਤਾ ਦੀ ਲਿਪੀ ਭਾਵ ਚਿੱਤਰਾਤਮਕ ਲਿਪੀ ਹੈ, ਇਸ ਨੂੰ ਪੜ੍ਹਿਆ ਜਾ ਨਹੀਂ ਸਕਿਆ ਹੈ ਅਤੇ ਮੋਹਰਾਂ ਦੇ ਉੱਪਰ ਜ਼ਿਆਦਾਤਰ ਲਿਖੀ ਗਈ ਹੈ ਅਤੇ ਮੋਹਰਾਂ ਕਾਹਦੀਆਂ ਬਣੀਆਂ ਹੁੰਦੀਆਂ ਸੀ ਸੇਲਖੜੀ ਦੀਆਂ, ਸੇਲਖੜੀ ਦੀਆਂ ਬਣੀਆਂ ਮੋਹਰਾਂ ਦੇ ਉੱਪਰ ਚਿੱਤਰਾਂ ਦਾ ਯੂਜ਼ ਕੀਤਾ ਗਿਆ ਹੈ। ਮੱਛਲੀ ਦੇ ਜ਼ਿਆਦਾ ਚਿੱਤਰ ਮਿਲਦੇ ਨੇ ਅਤੇ ਜ਼ਿਆਦਾ ਜਿਹੜਾ ਆਕਾਰ ਹੈ ਉਹ ਅੰਗਰੇਜ਼ੀ ਦੇ ਅੱਖਰ ਯੂ ਵਰਗਾ ਇਸਦਾ ਮਿਲਦਾ ਹੈ ਸਾਨੂੰ। ਹੁਣ ਇਸ ਤੋਂ ਬਾਅਦ ਆਪਾਂ ਦੇਖੀਏ ਤਾਂ ਜਿਹੜੀ ਆ ਲਿਪੀ ਹੈ ਸਿੰਧੂ ਸੱਭਿਅਤਾ ਦੀ ਇਸ ਲਿਪੀ ਨੂੰ ਪੜ੍ਹਨ ਦੀ ਜੋ ਫਸਟ ਕੋਸ਼ਿਸ਼ ਕੀਤੀ ਗਈ ਸੀ, ਫਸਟ ਕੋਸ਼ਿਸ਼ ਜਿਹੜੀ ਕੀਤੀ ਹੈ ਜੀ ਇਹ ਇੱਕ ਅੰਗਰੇਜ਼ ਅਧਿਕਾਰੀ ਜਿਸਦਾ ਨਾਮ ਸੀ ਐਲ ਏ ਬੈਡਲ, ਐਲ ਏ ਬੈਡਲ ਨੇ ਕੀਤੀ ਸੀ ਪਰ ਬੰਦਾ ਇਹ ਸਕਸੈਸਫੁਲ ਨਹੀਂ ਹੋਇਆ ਸੀ। ਪਹਿਲੀ ਕੋਸ਼ਿਸ਼ ਇਸਨੇ ਕੀਤੀ ਸੀ ਅਤੇ ਕਈ ਵਾਰੀ ਸਵਾਲ ਇਹ ਵੀ ਬਣ ਜਾਂਦਾ ਹੈ ਕਿ ਇਸ ਲਿਪੀ ਦਾ ਜਿਹੜਾ ਪਹਿਲਾ ਨਮੂਨਾ ਹੈ ਸਿੰਧੂ ਸੱਭਿਅਤਾ ਦੀ ਜਿਹੜੀ ਲਿਪੀ ਹੈ ਇਸਦਾ ਪਹਿਲਾ ਨਮੂਨਾ ਇਹ ਸਾਨੂੰ ਮਿਲਿਆ ਸੀ 1823 ਦੇ ਵਿੱਚ। ਠੀਕ ਹੈ, ਸੋਰੀ 1800 ਇਸਨੂੰ 53 ਕਰੋ, 23 ਨਹੀਂ, ਠੀਕ ਹੈ 1853 ਦੇ ਵਿੱਚ, ਅਤੇ 1853 ਦੇ ਵਿੱਚ ਉਦੋਂ ਮਿਲਿਆ ਸੀ ਜਦੋਂ ਭਾਰਤ ਵਿੱਚ ਰੇਲਵੇ ਲਾਈਨ
ਵਿਛਾਈ ਜਾ ਰਹੀ ਸੀ। ਠੀਕ ਹੈ, ਅਤੇ ਜਦੋਂ ਭਾਰਤ ਦੇ ਵਿੱਚ ਰੇਲਵੇ ਲਾਈਨ ਜਿਹੜੀ ਹੈ ਵਿਛਾਈ ਜਾ ਰਹੀ ਸੀ, 1853 ਦੇ ਵਿੱਚ ਇਹ ਨਮੂਨਾ ਮਿਲਿਆ ਸੀ। ਅਤੇ ਆ ਪਹਿਲਾ ਨਮੂਨਾ ਜਿਨ੍ਹਾਂ ਨੂੰ ਮਿਲਿਆ ਸੀ ਉਹ ਕੌਣ ਸੀਗੇ? ਤਾਂ ਇਹ ਪਹਿਲਾ ਨਮੂਨਾ ਮਿਲਿਆ ਸੀ ਦੋ ਭਰਾ ਸੀ ਜਿਨ੍ਹਾਂ ਦਾ ਨਾਮ ਸੀ ਬਰੰਟਨ ਬ੍ਰਦਰਸ। ਠੀਕ ਹੈ, ਇੱਕ ਦਾ ਨਾਮ ਸੀ ਜੌਨ ਬਰੰਟਨ, ਦੂਸਰੇ ਦਾ ਨਾਮ ਸੀ ਵਿਲੀਅਮ ਬਰੰਟਨ। ਠੀਕ, ਇਹਨਾਂ ਦੋਨਾਂ ਨੂੰ ਜਿਹੜਾ ਹੈ ਜੀ ਆ ਨਮੂਨਾ ਮਿਲਿਆ ਸੀ। ਹੁਣ ਇੱਥੋਂ ਸਵਾਲ ਐਵੇਂ ਵੀ ਬਣਦਾ ਹੈ ਵੀ ਸਿੰਧੂ ਸੱਭਿਅਤਾ ਦੀ ਲਿਪੀ ਜਿਹੜੀ ਹੈ ਜੀ ਇਹ ਪੂਰੀ ਤਰ੍ਹਾਂ ਪ੍ਰਕਾਸ਼ ਵਿੱਚ ਕਦੋਂ ਆਈ ਸੀ, ਪੂਰੀ ਤਰ੍ਹਾਂ ਪ੍ਰਕਾਸ਼ ਦੇ ਵਿੱਚ ਇਹ ਲਿਪੀ ਕਦੋਂ ਆਈ ਹੈ? ਤਾਂ ਪੂਰੇ ਤਰੀਕੇ ਦੇ ਨਾਲ ਇਹ ਜਿਹੜੀ ਲਿਪੀ ਹੈ ਜੀ ਸਿੰਧੂ ਸੱਭਿਅਤਾ ਦੀ ਇਹ ਆਈ ਹੈ ਕਦੋਂ? ਪ੍ਰਕਾਸ਼ ਦੇ ਵਿੱਚ 1923 ਦੇ ਵਿੱਚ। ਠੀਕ ਹੈ, 1923 ਦੇ ਵਿੱਚ ਇਹ ਲਿਪੀ ਜਿਹੜੀ ਹੈ ਜੀ ਸਾਨੂੰ ਪੂਰੇ ਤਰੀਕੇ ਦੇ ਨਾਲ ਪ੍ਰਕਾਸ਼ ਦੇ ਵਿੱਚ ਆ ਗਈ ਸੀ। ਹੁਣ ਉਸ ਤੋਂ ਬਾਅਦ ਅਗਰ ਦੇਖਿਆ ਜਾਵੇ ਅਗਲੀ ਗੱਲ ਜਿਹੜੀ ਆਪਾਂ ਕਰਨੀ ਹੈ ਇਸ ਸਿੰਧੂ ਸੱਭਿਅਤਾ ਦੇ ਉੱਪਰ, ਤਾਂ ਉਹ ਕਰਾਂਗੇ ਜੀ ਸਿੰਧੂ ਸੱਭਿਅਤਾ ਦੇ ਨਾਮਾਂ ਦੇ ਬਾਰੇ ਵਿੱਚ। ਸਿੰਧੂ ਸੱਭਿਅਤਾ ਦੇ ਜਿਹੜੇ ਨਾਮ ਨੇ ਨਾ ਉਹ ਕਈ ਨੇ। ਜਿਵੇਂ ਆਪਾਂ ਪਹਿਲਾ ਨਾਮ ਅਗਰ ਦੇਖੀਏ ਤਾਂ ਇਹ ਹੈ ਜੀ ਸਿੰਧੂ ਸੱਭਿਅਤਾ ਬੋਲ ਦਿਓ ਜਾਂ ਸਿੰਧੂ ਘਾਟੀ ਦੀ ਸੱਭਿਅਤਾ ਆਪਾਂ ਇਸਨੂੰ ਕਹਿ ਸਕਦੇ ਹਾਂ, ਸਿੰਧੂ ਘਾਟੀ ਦੀ ਸੱਭਿਅਤਾ ਬੋਲ ਦਿਓ ਜਾਂ ਸਿੰਧੂ ਸੱਭਿਅਤਾ ਬੋਲ ਦਿਓ, ਇਸਦਾ ਪਹਿਲਾ ਨਾਮ ਜਿਹੜਾ ਆਪਾਂ ਨੂੰ ਮਿਲਦਾ ਹੈ। ਹੁਣ ਸਵਾਲ ਇਹ ਹੈ ਵੀ ਸਿੰਧੂ ਘਾਟੀ ਦੀ ਸੱਭਿਅਤਾ ਇਸਨੂੰ ਕਿਹਾ ਗਿਆ ਹੈ, ਕਿਉਂ ਕਿਹਾ ਗਿਆ ਹੈ? ਠੀਕ ਹੈ, ਇਸ ਕਰਕੇ ਕਿਹਾ ਗਿਆ ਹੈ ਕਿ ਸਿੰਧੂ ਸੱਭਿਅਤਾ ਦੇ ਵਿੱਚ ਜ਼ਿਆਦਾਤਰ ਜਿਹੜੇ ਨਗਰ ਹੈਗੇ ਨੇ ਉਹ ਸਾਨੂੰ ਮਿਲੇ ਨੇ ਜਾਂ ਤਾਂ ਸਿੰਧੂ ਨਦੀ ਜਾਂ ਸਿੰਧੂ ਨਦੀ ਦੇ ਆਸ ਪਾਸ ਦੀਆਂ ਜਿਹੜੀਆਂ ਸਹਾਇਕ ਨਦੀਆਂ ਹੈਗੀਆਂ ਨੇ। ਠੀਕ ਹੈ, ਸਹਾਇਕ ਨਦੀਆਂ ਦੇ ਕਿਨਾਰੇ। ਮੈਂ ਦੁਬਾਰਾ ਫਿਰ ਦੱਸਦਾ, ਸਿੰਧੂ ਸੱਭਿਅਤਾ ਦਾ ਪਹਿਲਾ ਨਾਮ ਹੈ ਸਿੰਧੂ ਘਾਟੀ ਦੀ ਸੱਭਿਅਤਾ। ਇਹ ਸਿੰਧੂ ਘਾਟੀ ਦੀ ਸੱਭਿਅਤਾ ਦਾ ਨਾਮ ਇਹ ਕਿਉਂ ਪਿਆ ਹੈ? ਕਿਉਂਕਿ ਜ਼ਿਆਦਾਤਰ ਨਗਰ ਜਿਹੜੇ ਨੇ ਉਹ ਸਿੰਧੂ ਨਦੀ ਜਾਂ ਉਸਦੀਆਂ ਜਿਹੜੀਆਂ ਸਹਾਇਕ ਨਦੀਆਂ ਦੇ ਆਸ ਪਾਸ ਜਿਹੜਾ ਹੈ ਸਾਨੂੰ ਮਿਲੇ ਨੇ, ਇਸ ਕਰਕੇ ਆਪਾਂ ਇਸਨੂੰ ਸਿੰਧੂ ਘਾਟੀ ਦੀ ਸੱਭਿਅਤਾ ਕਹਿੰਦੇ ਹਾਂ। ਅਤੇ ਆਹ ਜਿਹੜਾ ਨਾਮ ਦਿੱਤਾ ਗਿਆ ਹੈ, ਠੀਕ ਹੈ, ਇਹ ਜੋ ਨਾਮ ਦਿੱਤਾ ਸੀ ਇਹ ਦਿੱਤਾ ਗਿਆ ਹੈ ਸਰ ਜੌਨ ਮਾਰਸ਼ਲ ਦੇ ਦੁਆਰਾ। ਠੀਕ ਹੈ, ਤਾਂ ਸਰ ਜੌਨ ਮਾਰਸ਼ਲ ਜਿਹੜੇ ਸੀ ਉਹਨਾਂ ਨੇ ਇਹ ਨਾਮ ਦਿੱਤਾ ਹੈ। ਪਹਿਲਾ ਨਾਮ ਤੁਹਾਨੂੰ ਪਤਾ ਲੱਗ ਗਿਆ ਹੈ, ਪੂਰੀਆਂ ਚੀਜ਼ਾਂ ਤੁਸੀਂ ਸਮਝ ਲਈਆਂ। ਅਗਲਾ ਨਾਮ ਅਗਰ ਆਪਾਂ ਗੱਲ ਕਰੀਏ ਤਾਂ ਦੂਸਰਾ ਨਾਮ ਹੈ ਇਸਦਾ, ਇਹ ਹੈ ਜੀ ਹੜੱਪਾ ਸੱਭਿਅਤਾ। ਠੀਕ ਹੈ, ਹੜੱਪਾ ਸੱਭਿਅਤਾ। ਹੁਣ ਹੜੱਪਾ ਸੱਭਿਅਤਾ ਜਿਹੜਾ ਨਾਮ ਹੈ ਇਹ ਨਾਮ ਕਿਉਂ ਦਿੱਤਾ ਗਿਆ ਹੈ ਜੀ, ਇਸ ਨੂੰ ਆਪਾਂ ਸਮਝਾਂਗੇ। ਕਿਉਂਕਿ ਜਿਹੜਾ ਹੜੱਪਾ ਹੈ ਇਹ ਇੱਕ ਨਗਰ ਹੈ ਅਤੇ ਇਹ ਨਗਰ ਪੈਂਦਾ ਹੈ ਪਾਕਿਸਤਾਨ ਦੇ ਵਿੱਚ। ਇਹ ਪਹਿਲਾ ਨਗਰ ਹੈ, ਠੀਕ ਹੈ, ਪਹਿਲਾ ਨਗਰ ਹੈ ਜਿਸ ਦੀ ਕੀ ਹੋਈ ਸੀ ਬਈ ਖੁਦਾਈ ਕੀਤੀ ਗਈ ਸੀ, ਜਾਂ ਕਹਿ ਦਿਓ ਤੁਸੀਂ ਬਈ ਪਹਿਲਾ ਨਗਰ ਹੈ ਜਿਸ ਦੀ ਖੋਜ ਹੋਈ ਸੀ। ਇਹ ਨਗਰ ਰਾਵੀ ਨਦੀ ਦੇ ਕਿਨਾਰੇ ਦੇ ਉੱਪਰ ਸਾਨੂੰ ਮਿਲਿਆ ਹੈ ਅਤੇ ਇਸ ਦੀ ਜਿਹੜੀ ਖੁਦਾਈ ਕਹਿ ਦਿਓ ਜਾਂ ਇਸ ਦੀ ਜਿਹੜੀ ਖੋਜ ਹੈ ਉਹ ਕੀਤੀ ਸੀ ਕਿਸਨੇ? ਤਾਂ ਉਹ ਕੀਤੀ ਗਈ ਹੈ ਜੀ ਦਇਆ ਰਾਮ ਸਾਹਨੀ ਦੇ ਦੁਆਰਾ। ਠੀਕ ਹੈ, ਅਤੇ ਇਸੇ ਦਇਆ ਰਾਮ ਸਾਹਨੀ ਨੇ ਸਿੰਧੂ ਸੱਭਿਅਤਾ ਨੂੰ ਜਿਹੜਾ ਇਹ ਨਾਮ ਹੈ ਹੜੱਪਾ ਸੱਭਿਅਤਾ ਇਹ ਦਿੱਤਾ ਸੀ। ਅਤੇ ਯਾਦ ਰੱਖਣਾ ਹੈ ਇਹ ਕਾਫੀ
फेमस नाम जिहड़ा है जिसका मनिया जाता है। तो दो नाम हो गए ने जी। तीसरा नाम अगर आप गल करिए हो जाएगा जी इस सिंधु सभ्यता का, यह हो जाएगा कांसा युग सभ्यता। बड़े ध्यान दे नाल चीज़ नूं समझना है। कांसा युग सभ्यता देखो जिहड़ा मनुख है ना, जिवें आपां हैगे आ, आपां 21वीं सदी में दे, जदों कोई पहला जिहड़े मनुख हुंदे सी, जिथों शुरुआत होई है मनुखां दी, मनुख ने जिहड़ा पहली धातु यूज कीती है वो कीती है जी तांबा। पहला जानवर जिहड़ा मनुख ने पालतू बनाया सी ए सी कुत्ता। ते उस तो बाद पहला वैपन बोल दो, पहला हथियार जिहड़ा मनुख ने यूज कीता है वो सी कुहाड़ी, या जिसनों आपां कुल्हाड़ी बोल सकते हैं। ठीक है, तो कई बारी पूछा जाता है पहली खाण वाली फसल जिहड़ी मनुख ने उपजाई सी वो कीड़ी सी, जौ बारली जिसनों आपां बोलते हैं। सिंधु सभ्यता नूं बोलिया जाता है जी, नाम दिता गया है कांसा युग सभ्यता। देखो मनुख जिहड़ा है वो धातु यूज करता आ रहा सी, कीड़ी तांबा पहली धातु हुई सी। सिंधु सभ्यता के लोगों ने की किया इस तांबे दे नाल ऐड करता है टिन नू। जदों तांबे दे नाल टिन नू ऐड किया गया तो एक नवी मिश्र धातु बन के सामने आई जिसनू बोलिया जाता है कांसा, जिसनू आपां ब्रोंज वगैरह जिहड़ा नाम दिंदे हां। ठीक है, तो सिंधु सभ्यता ने इसे कांसे का, या कह दो जो सिंधु सभ्यता के लोग सी ना, उन्होंने इस कांसे का मैक्सीमम यूज किया है। तो इसे करके आप इस सभ्यता को कांसा युग सभ्यता भी कहने हाँ। ठीक है, तो इस चीज़ को याद रखना। उस तो बाद अगला जिहड़ा नाम सानू सिंधु सभ्यता का मिलना है, ये मिलना है जी पहली शहरी क्रांति, या बोल दो पहली शहरी सभ्यता। देखो सिंधु सभ्यता एक शहरी सभ्यता सी। ठीक है, हुण सिंधु सभ्यता नूं ही कहा जाता है पहली शहरी क्रांति या पहली शहरी सभ्यता। ठीक है, हुण इह क्यों कहा जाता है, इसका कारण है क्योंकि सिंधु सभ्यता दे विच जिहड़े नगर मिले ने इह नगर की सीगे बहुत ज़्यादा विकसित सी। तो किसी भी शहर या किसी नगर या किसी पिंड का जदों आप देखना हो विकसित है या नहीं है, इसका सानू पता कितों लगेगा, इसका पता सानू लगना हुंदा है उस शहर दियाँ जिहड़ियाँ नालियाँ ते गलियाँ तो। ठीक है, नालियाँ ते गलियाँ तो सानू पता लगना हुंदा जिहड़ियाँ स्ट्रीट्स ते जिहड़ियाँ उस नालियाँ हुंदियाँ ने वो। जेकर पिंड दियाँ गलियाँ नालियाँ अच्छियाँ ने तो आप कह दें भी ये पिंड बहुत ज़्यादा डिवेलप है। इसे तरीके की है जी कि सिंधु सभ्यता दे विच जिन्ने भी नगर पाए गए ने ना बहुत ज़्यादा विकसित सीगे, ते उन्हां दे विच देखिया जावे तो जिहड़ियां उन्हां दियां नालियां जिहड़ियां गलियां सी वो बहुत पक्कियां खुल्लियां सीगियां, नालियां पक्कियां इट्टां दियां बनाईयां जांदियां सी, ते घरां दा जिहड़ा वेस्टेज पानी है ना उस नूं भी इट्टां दे नाल ढक के नालियां ढकियां होईयां हुंदियां सी। ते अज कल देख लो 21वीं सदी दे विच अपने जिहड़े शहर ने ना जिहड़े अपने आप नूं वड्डे वड्डे मैट्रो सिटीज़ कहाउंदे ने उन्हां दे गटरां दे ढक भी खुल्ले रहिंदे ने, गड्डियां पूरियां समा जांदियां ने विच, समझ रहे हो ना। तो नालियां पूरियां वैल जिहड़ियां आपां कह सकदे हां जी ढकियां होईयां हुंदियां सी, इसे करके वो जिहड़े नगर सी बहुत ज़्यादा डिवेलप सी। इसे करके सिंधु सभ्यता नूं विश्व की पहली शहरी क्रांति दे वजों भी जाने जाता है। तो यह सीगा जी सिंधु सभ्यता दे नामां दे उपर आपां गल कीती है।
ते उस तो बाद आपां नैक्सट क्लास जिहड़ी अपनी होएगी उस दे विच आपां गल करांगे सिंधु सभ्यता दीआं विशेषतावां दे बारे विच। काफ़ी सारिया जिहड़ियां चीज़ां सी मैं तुहानूं दस्सदियां ने इस दे विच। मिलदे हां जी आपां तुहानूं नैक्सट क्लास दे विच। धन्नवाद जी।